ਕੰਗਨਾ ਨਹੀਂ ਚਾਹ ਰਹੇ ਤੇ ਹੀ ਸੈਡ ਮੀ ਇਨ ਪੰਜਾਬੀ ਸਮਥਿੰਗ ਬੈਡ ਯੂ ਸ਼ੁਡ ਟਾਕ ਟੂ ਮੀ ਇਨ ਡੀਸੈਂਟ ਲੈਂਗੁਏਜ ਦਿਸ ਇਜ਼ ਨਾਟ ਦ ਵੇ ਤੋ ਆਪ ਜੋ ਆਪ ਇਤਨਾ ਉੱਚਾ ਉੱਚਾ ਚੀਖ ਰਹੀ ਹਾਂ ਤੋ ਇਸ ਸੇ ਮੈਂ ਚੀਖੂੰਗੀ ਨਹੀਂ ਸਾਰੇ ਦੋਸਤਾਂ ਨੂੰ ਪੰਜਾਬੀ ਪ੍ਰਚਾਰ ਸਟੂਡੀਓ ਤੋਂ ਅਹਿਮਦ ਰਜ਼ਾ ਦਾ ਸਲਾਮ ਸਤਿ ਸ੍ਰੀ ਅਕਾਲ ਔਰ ਨਮਸਕਾਰ ਦੋਸਤੋ ਗੱਲ ਕਰਦੇ ਹਾਂ ਪਾਕਿਸਤਾਨੀ ਪੰਜਾਬ ਦੇ ਅੰਦਰ ਯਾਨੀ ਸਾਡੇ ਪੰਜਾਬ ਦੇ ਅੰਦਰ ਪੰਜਾਬੀ ਦੇ ਨਾਂ 'ਤੇ ਕਿਸ ਹੱਦ ਤੱਕ ਇੱਥੇ ਐਕਸੈਪਟੈਂਸ ਹੈ ਲੋਕਾਂ ਦੇ ਵਿੱਚ ਔਰ ਕਿਸ ਹੱਦ ਤੱਕ ਨਹੀਂ ਹੈ ਔਰ ਕਿਉਂ ਨਹੀਂ ਹੈ ਇਹ ਸਾਨੂੰ ਕਿਉਂ ਯਾਦ ਆਇਆ ਪ੍ਰੋਗਰਾਮ ਤਾਂ ਅਸੀਂ ਪਹਿਲਾਂ ਹੀ ਇਸ 'ਤੇ ਕਰਦੇ ਰਹਿੰਦੇ ਲੇਕਿਨ ਤੁਸੀਂ ਦੇਖਿਆ ਹੋਏਗਾ ਕਿ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਹੋਈ ਹੋਈ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਲੋਕ ਦੇਖ ਰਹੇ ਹਨ ਔਰ ਉਹਦੇ ਵਿੱਚ ਸਾਡਾ ਚਿਹਰਾ ਸ਼ਰਮਿੰਦਗੀ ਦੇ ਨਾਲ ਉਹ ਝੁਕਿਆ ਹੋਇਆ ਕਿ ਸਾਡੇ ਪਾਕਿਸਤਾਨੀ ਪੰਜਾਬ ਦੀ ਹੀ ਇੱਕ ਐਸੀ ਖਾਤੂਨ ਹੈ ਜਿਸ ਨੂੰ ਮੋਟਰਵੇ 'ਤੇ ਜਾਂ ਕਿਸੇ ਵੀ ਕੋਈ ਰੋਡ 'ਤੇ ਉਸਨੂੰ ਉੱਥੋਂ ਦੇ ਟ੍ਰੈਫਿਕ ਵਾਰਡਨ ਰੋਕਦੇ ਹਨ ਔਰ ਉਹ ਉਸਦੇ ਰੋਕਣ 'ਤੇ ਇੰਤਹਾਈ ਗੁੱਸੇ ਦੇ ਆਲਮ ਦੇ ਵਿੱਚ ਆਉਂਦੇ ਹਨ ਔਰ ਉਸ ਦਾ ਕਸੂਰ ਇਹ ਹੈ ਕਿ ਉਹਨੇ ਉਸ ਦੇ ਨਾਲ ਪੰਜਾਬੀ ਦੇ ਵਿੱਚ ਗੱਲ ਕਰ ਲਈ ਹੈ ਉਸ ਪੰਜਾਬੀ ਦੇ ਵਿੱਚ ਗੱਲ ਕਰਨ ਨੂੰ ਉਸਨੇ ਆਪਣੀ ਤਜ਼ੀਕ ਸਮਝਿਆ ਹੈ ਔਰ ਆਪਣਾ ਉਸ 'ਤੇ ਇੰਤਹਾ ਦਾ ਜੋ ਉਸ ਗੁੱਸਾ ਕੱਢਿਆ ਹੈ ਯਕੀਨਨ ਉਸ ਬੀਬੀ ਦਾ ਗੁੱਸਾ ਤਾਂ ਤੁਸੀਂ ਦੇਖ ਹੀ ਲਿਆ ਹੋਏਗਾ ਜਾਂ ਇਹਦੇ ਵਿੱਚ ਵੀਡੀਓ ਅਸੀਂ ਤੁਹਾਨੂੰ ਕੁਝ ਦਿਖਾ ਦਿੰਦੇ ਹਾਂ ਕਿ ਉਹਦਾ ਇਸ ਟਾਈਮ ਕੀ ਕਰ ਰਹੀ ਹੈ ਕੀ ਹੋ ਰਹੀ ਹੈ ਕਿਆ ਬਦਤਮੀਜ਼ੀ ਹੋਈ ਹੈ No, he said me like Punjabi language, madam ji, aap zara aaram se humse na shisha niche karke baat kariye karo, who the hell is he? Mere bachche mein se kiya se, he should say me sorry. Nahi, aap se wo kuch mangna cha rahe the, kya mangna cha rahe the aap se? Mangna nahi cha rahe the, he said me in Punjabi, something bad. He should talk to me in decent language, this is not the way. To aap jo aap itna uncha uncha cheekh rahi hain, to isse... Main cheekhungi nahi, ek ladki se suna karke Muslim mein. कंट्री में बात करोगे तो लड़की हाइपर नहीं होगी तो क्या क्या करेगी सेंस ऑफ ह्यूमर नहीं आपको कहा क्या है पंजाबी में बोलना गाली तो नहीं हो सकता इस मुल्क में अपनी औरतों को कोई हकूक नहीं पंजाबी में बोलना बात नहीं करने पंजाबी में बोलना गाली यू जस्ट शट अप ओके सवाल ये है साढ़े नाल इस टाइम मौजूद हैं काशिफ हुसैन साहब कि अगर पाकिस्तानी पंजाब के अंदर पंजाबी को कोई मानता दी जाती पंजाबी को कुछ पढ़ाया जाता ਪੰਜਾਬੀ ਦਾ ਇਤਰਾਮ ਕੀਤਾ ਜਾਂਦਾ ਅਤੇ ਅੱਜ ਕੀ ਪੰਜਾਬੀ ਦੇ ਇਸ ਹੱਦ ਤੱਕ ਤਜ਼ਹੀਕ ਰੋਡਸ 'ਤੇ ਪੰਜਾਬੀ ਬੋਲਣ 'ਤੇ ਹੋਣੀ ਸੀ ਕਿਉਂਕਿ ਬੰਦਾ ਅਗਰ ਉਸਨੇ ਆਪਣੀ ਲੈਂਗੁਏਜ ਬੋਲ ਰਹੀ ਹੈ ਅਤੇ ਉਸ ਤੋਂ ਅੱਗੇ ਇਤਨਾ ਸਖਤ ਰਿਐਕਸ਼ਨ ਉਸ 'ਤੇ ਪੰਜਾਬੀ ਬੋਲਣ 'ਤੇ ਔਰ ਉਸ ਦੀ ਤਜ਼ਹੀਕ ਉਸ ਨਾ ਸਿਰਫ ਸ਼ਖਸ ਦੀ ਹੋ ਰਹੀ ਹੈ ਬਲਕਿ ਇੱਕ ਜ਼ਬਾਨ ਦੀ ਹੋ ਰਹੀ ਹੈ 12 ਕਰੋੜ ਪੰਜਾਬੀ ਜਿਹੜੇ ਪਾਕਿਸਤਾਨ ਦੇ ਵਿੱਚ ਵੱਸਦੇ ਹਨ ਉਹਨਾਂ ਦੀ ਹੋ ਰਹੀ ਹੈ ਕਸ਼ਿਫ ਸਾਹਿਬ ਕਿਵੇਂ ਵੇਖਦੇ ਹੋ ਯਕੀਨਨ ਅੱਜ ਸਾਨੂੰ ਬਹੁਤ ਜ਼ਿਆਦਾ ਗੁੱਸਾ ਹੈ ਇੱਕ ਐਂਗਰ ਦੀ ਕੈਫੀਅਤ ਦੇ ਵਿੱਚ ਅਸੀਂ ਬੈਠੇ ਹਾਂ ਕਿ ਇਹ ਰੋਜ਼ ਨਵੇਂ ਨਮੂਨੇ ਸਾਡੇ ਸਾਹਮਣੇ ਆਉਂਦੇ ਨੇ ਔਰ ਰਿਆਸਤ ਨੇ ਅੱਜ ਤੱਕ ਕੀ ਇਹ ਕੋਈ ਸੋਚਿਆ ਨਹੀਂ ਕਿ ਇਸ ਨੇ ਕੀ ਗੁੱਲ ਖਿਲਾਇਆ ਕੀ ਹੋਇਆ ਗੱਲ ਇਹ ਹੈ ਕਿ ਇਸ ਲੜਕੀ ਨੇ ਜੋ ਕੁਛ ਕਿਹਾ ਹੈ ਇਹ ਕਮ ਅਜ਼ ਕਮ ਬਤੌਰ ਇੱਕ ਪੰਜਾਬੀ ਸੇਵਕ ਜਾਂ ਕਹਿ ਲਓ ਕਿ ਇੱਕ ਪੰਜਾਬੀ ਸੂਝਵਾਨ ਦੇ ਮੇਰੇ ਲਈ ਕੋਈ ਹੈਰਤ ਅੰਗੇਜ਼ ਗੱਲ ਨਹੀਂ ਹੈ ਅਗਰਚਾ ਕਿ ਦੁੱਖ ਤਾਂ ਜ਼ਾਹਿਰ ਸਾਨੂੰ ਸਾਰਿਆਂ ਨੂੰ ਬਹੁਤ ਹੋਇਆ ਇਹਦੇ 'ਤੇ ਕਿਉਂਕਿ ਇਹ ਰਵੱਈਆ ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਦਫ਼ਾ ਦੇਖਿਆ ਹੈ ਬਲਕਿ ਸ਼ਾਇਦ ਇਹ ਕਿਸੇ ਵਕਤ 'ਚ ਸਾਡੇ 'ਤੇ ਵੀ ਬੀਤ ਚੁੱਕਿਆ ਇਹ ਰਿਆਸਤ ਦਾ ਇੱਕ ਬਿਆਨੀਆ ਰਿਹਾ ਹੈ ਜਿਹੜਾ ਇੱਕ ਪੂਰੀ ਨਸਲ ਪਰਵਾਨ ਚੜ੍ਹਾ ਚੁੱਕਿਆ ਔਰ ਇਹ ਕੋਈ ਨਵੀਂ ਗੱਲ ਨਹੀਂ ਹੈ ਬਹੁਤ ਪੁਰਾਣਾ ਇਹ ਸਿਲਸਿਲਾ ਜਾਰੀ ਹੈ ਇਹ ਅਗਰ ਤੁਸੀਂ ਇਹ ਕਹੋ ਕਿ ਇਸ ਪੰਜਾਬੀ ਜ਼ਬਾਨ ਦੇ ਕਤਲੇਆਮ ਨੂੰ ਜਾਂ ਇਸ ਰਵੱਈਏ ਦੇ ਉਭਾਰ ਨੂੰ ਅੱਗੇ ਲਿਆਉਣ ਵਿੱਚ ਕੋਈ 150 ਸਾਲ ਦਾ ਅਰਸਾ ਬੀਤ ਚੁੱਕਿਆ ਅਤੇ ਇਹ ਬਿਲਕੁਲ ਠੀਕ ਹੋਵੇਗਾ ਜਦੋਂ ਪੰਜਾਬ ਦੇ ਵਿੱਚ ਪੰਜਾਬ ਦੇ ਅਸਾਤਜ਼ਾ
ਪੰਜਾਬ ਦੇ ਸੂਝਵਾਨ ਕਈ ਇਸ ਚੀਜ਼ ਨੂੰ ਐਕਸੈਪਟ ਕਰ ਲੈਣ, ਉਹਨਾਂ ਨੂੰ ਮੰਨ ਲੈਣ ਕਿ ਪੰਜਾਬੀ ਜ਼ੁਬਾਨ ਇੱਥੇ ਨਾਫਜ਼ ਨਹੀਂ ਹੋਣੀ ਚਾਹੀਦੀ, ਅਤੇ ਉਸ ਤੋਂ ਬਾਅਦ ਜ਼ਾਹਿਰ ਗੱਲ ਹੈ ਕਿ ਉਸ ਜ਼ੁਬਾਨ ਦਾ ਜਿਹੜਾ ਗ੍ਰਾਫ ਹੈ ਉਹ ਸਾਡੇ ਸਮਾਜ 'ਚ ਖੁਦ ਬਖੁਦ ਗਿਰੇਗਾ ਥੱਲੇ, ਉਹਨੇ ਆਉਣਾ ਹੀ ਸੀ ਹਰ ਹਾਲ ਦੇ ਵਿੱਚ। ਇਹ ਚੀਜ਼ਾਂ ਮੈਂ ਆਪਣੀ ਜ਼ਿੰਦਗੀ 'ਚ ਕਈ ਦਫ਼ਾ ਦੇਖੀਆਂ ਨੇ, ਔਰ ਹੈਰਤ ਅੰਗੇਜ਼ ਤੌਰ 'ਤੇ ਜਦੋਂ ਮੈਂ ਦੂਸਰੇ ਕੌਮ ਨਾਲ ਕੰਪੈਰੀਜ਼ਨ ਕਰਦਾ ਸੀ, ਸਿੰਧੀਆਂ ਨਾਲ, ਬਲੋਚਾਂ ਨਾਲ, ਪਸ਼ਤੂਨਾਂ ਨਾਲ ਜਾਂ ਔਰ ਦੂਸਰੇ, ਤਾਂ ਮੈਨੂੰ ਇਹ ਸਮਝ ਨਹੀਂ ਸੀ ਆਉਂਦੀ ਕਿ ਸਿਰਫ ਪੰਜਾਬ ਵਿੱਚ ਇਹ ਮਾਇੰਡ ਸੈੱਟ ਕਿਉਂ ਡਿਵੈਲਪ ਹੋ ਰਿਹਾ, ਇਹ ਕਿਸੇ ਹੋਰ ਜਗ੍ਹਾ ਕਿਉਂ ਨਹੀਂ ਹੈ। ਹਰ ਕੌਮ ਆਪਣੀ ਜ਼ੁਬਾਨ ਨੂੰ ਮਾਨਤਾ ਦੇ ਰਹੀ ਹੈ, ਲੇਕਿਨ ਸਿਰਫ ਪੰਜਾਬੀਆਂ ਦੇ ਨਾਲ ਆਖਰ ਇਹ ਕੀ ਐਸੀ ਵਜ੍ਹਾ ਹੈ? ਇਸ ਚੀਜ਼ ਦੇ ਉੱਤੇ ਸਾਨੂੰ ਆਪਣੇ ਆਪ 'ਚ ਰਿਸਰਚ ਕਰਨੀ ਚਾਹੀਦੀ ਹੈ, ਆਪਣੇ ਰਵੱਈਏ ਆਪਣੀ ਜਾਤ 'ਚ ਵੀ ਦੇਖਣ ਦੀ ਲੋੜ ਹੈ, ਸਮਾਜ ਦੇ ਵਿੱਚ ਵੀ ਉਹਨਾਂ ਅਨਾਸਰ ਨੂੰ ਅਤੇ ਉਹਨਾਂ ਅਵਾਮਲ ਨੂੰ ਦੇਖਣ ਦੀ ਜ਼ਰੂਰਤ ਹੈ ਜਿਹਨੇ ਅੱਜ ਇਹ ਦਿਨ ਸਾਨੂੰ ਵਿਖਾਇਆ ਹੈ ਕਿ ਸਾਡੀ ਨਸਲ ਜਿਹੜੀ ਹੈ ਉਹ ਪੰਜਾਬੀ ਨੂੰ ਇਕੁਅਲ ਟੂ ਜਾਹਿਲ, ਇਹ ਇੱਕ ਬਰਾਬਰ ਇਹਨਾਂ ਚੀਜ਼ਾਂ ਨੂੰ ਦੋਨਾਂ ਨੂੰ ਸਟੇਟਸ ਦਿੰਦੀ ਹੈ। ਆਖਰ ਇਹਦੇ ਪਿੱਛੇ ਉਹ ਕੀ ਵਜੂਹਾਤ ਨੇ ਜਿਹੜੀਆਂ ਕਿਹਨਾਂ ਲਈ ਤਾਂ ਸਾਨੂੰ ਹੁਣ ਉਹਨਾਂ ਦੇ ਬਾਰੇ 'ਚ ਅਨਾਲਿਸਿਸ ਕਰਨ ਦੀ ਬਹੁਤ ਸ਼ਿੱਦਤ ਨਾਲ ਜ਼ਰੂਰਤ ਹੈ। ਉਹ ਇੱਥੇ ਤਾਂ ਨਹੀਂ ਮੈਂ ਇੰਨੀ ਗੱਲ ਤਫਸੀਲ ਨਾਲ ਕਰ ਸਕਾਂਗਾ, ਲੇਕਿਨ ਬਹਰਹਾਲ ਉਹਨਾਂ ਦੇ ਉੱਤੇ ਬਹੁਤ ਲੰਬੀ ਚੌੜੀ ਗੱਲ ਕੀਤੀ ਜਾ ਸਕਦੀ ਹੈ, ਲੇਕਿਨ ਸਾਨੂੰ ਇਹ ਅਲੱਗ ਬਹਿਸ ਹੈ ਕਿ ਉਹਨਾਂ 'ਤੇ ਰਿਸਰਚ ਜਾਂ ਉਹਨਾਂ 'ਤੇ ਤਜ਼ੀਆ ਕੀਤਾ ਜਾਏ, ਲੇਕਿਨ ਸਾਨੂੰ ਬਹਰਹਾਲ ਹੁਣ ਇਸ ਚੀਜ਼ ਨੂੰ ਵੇਖਦੇ ਹੋਏ ਜਿਹੜਾ ਤੁਸੀਂ ਅੱਜ ਵੀਡੀਓ 'ਚ ਦੇਖਿਆ ਹੈ, ਸਾਨੂੰ ਸਭ ਨੂੰ ਹੁਣ ਪੰਜਾਬੀ ਦੇ ਨਿਫਾਜ਼, ਉਹਦੀ ਮਾਨਤਾ, ਉਹਦੀ ਇੱਜ਼ਤ, ਇਸ ਚੀਜ਼ ਨੂੰ ਵਧਾਉਣ ਵਾਸਤੇ ਆਪਣੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਕਾਫੀ ਹੈ ਤੁਹਾਡੀ ਅੱਖਾਂ ਦੇ ਸਾਹਮਣੇ ਉਸ ਸਿਚੁਏਸ਼ਨ ਲਿਆਉਣ ਵਾਸਤੇ ਜਿਹੜੀ ਸਾਡੇ ਸਮਾਜ ਦੇ ਅੰਦਰ ਪੰਜਾਬੀ ਦੇ ਬਾਰੇ ਪਨਪੀ। ਬੜੀ ਸੋਹਣੀ ਗੱਲ ਕੀਤੀ ਤੁਸੀਂ ਜੀ, ਬਿਲਕੁਲ। ਕੋਈ ਅਗਰ ਮਰਜ਼ ਕਿਸੇ ਬੰਦੇ ਨੂੰ ਲੱਗਦਾ ਹੈ ਔਰ ਉਹ ਮਰਜ਼ ਇੰਤਹਾ 'ਤੇ ਅੱਪੜ ਜਾਂਦਾ ਹੈ, ਅਤੇ ਉਹ ਫਿਰ ਵੇਖਣਾ ਹੁੰਦਾ ਹੈ ਕਿ ਉਹਦੀ ਹੁਣ ਦਵਾ ਕੀ ਹੈ, ਇਨੀਸ਼ੀਅਲ ਸਟੇਜ 'ਤੇ ਉਸਦੀ ਕੀ ਦਵਾ ਸੀ ਔਰ ਹੁਣ ਉਹਦਾ ਇਲਾਜ ਕਿਸ ਤਰ੍ਹਾਂ ਮੁਮਕਿਨ ਹੈ। ਹੁਣ ਉਹਦਾ ਇਲਾਜ ਇਹੀ ਮੁਮਕਿਨ ਹੈ ਕਿ ਬਾਕੀ ਜ਼ਬਾਨਾਂ ਦੀ ਤਰ੍ਹਾਂ, ਜਿਸ ਤਰ੍ਹਾਂ ਪਾਕਿਸਤਾਨ ਦੇ ਅੰਦਰ ਬਾਕੀ ਸੂਬਿਆਂ ਦੇ ਵਿੱਚ ਉਹਨਾਂ ਦੀ ਜ਼ਬਾਨਾਂ ਨੂੰ ਮਾਨਤਾ ਦੇ ਇਤਰਾਮ ਦਿੱਤਾ ਗਿਆ ਹੈ, ਪੰਜਾਬੀ ਨੂੰ ਪੰਜਾਬ ਅੰਦਰ ਵੀ ਦਿੱਤਾ ਜਾਵੇ, ਇਸ ਨੂੰ ਪੰਜਾਬ ਅਸੈਂਬਲੀ ਦੀ ਜ਼ਬਾਨ ਬਣਾਇਆ ਜਾਵੇ, ਇਸ ਨੂੰ ਸਕੂਲਾਂ ਦੇ ਵਿੱਚ, ਇਸ ਨੂੰ ਫਿਲਫੋਰ ਜਿਹੜਾ ਹਾਈ ਕੋਰਟ ਨੇ ਕਾਰਡਰ ਵੀ ਜਾਰੀ ਕੀਤਾ ਸਾਡੀ ਰਿਟ ਪਟੀਸ਼ਨ 'ਤੇ, ਪੰਜਾਬੀ ਪ੍ਰਚਾਰ ਦੀ ਰਿਟ ਪਟੀਸ਼ਨ 'ਤੇ, ਕਿ ਇਸ 'ਤੇ ਪੰਜਾਬ ਗੌਰਮੈਂਟ ਕਾਨੂੰਨ ਸਾਜ਼ੀ ਕਰੇ, ਇਸ ਨੂੰ ਪੜ੍ਹਾਏ, ਲੇਕਿਨ ਉਸ ਨੂੰ ਪੂਰਾ ਸਾਲ ਗੁਜ਼ਰ ਚੁੱਕਾ ਹੈ, ਇੱਕ ਸਾਲ ਤੋਂ 4 ਦਿਨ ਉੱਪਰ ਹੋ ਚੁੱਕੇ ਨੇ, ਲੇਕਿਨ ਅਗਰ ਅੱਜ ਤੱਕ ਪੰਜਾਬ ਗੌਰਮੈਂਟ ਨੇ ਉਸ 'ਤੇ ਕੁਛ ਨਹੀਂ ਕੀਤਾ, ਕਿਆ ਜਿਹੜੇ ਪੰਜਾਬ ਗੌਰਮੈਂਟ ਦੇ ਨੁਮਾਇੰਦੇ ਹਨ ਉਹਨਾਂ ਦੇ ਵਿੱਚੋਂ ਕੋਈ ਇਹ ਵੀਡੀਓ ਨਹੀਂ ਦੇਖੇਗਾ? ਅਗਰ ਉਹ ਵੀਡੀਓ ਦੇਖੇਗਾ ਤਾਂ ਬਹਿਸੀਅਤ ਪੰਜਾਬੀ ਕੀ ਉਸ ਨੂੰ ਉਹ ਸ਼ਰਮਿੰਦਗੀ ਨਹੀਂ ਹੋਏਗੀ ਜੋ ਸਾਨੂੰ ਹੋ ਰਹੀ ਹੈ? ਬਾਕੀ ਪੰਜਾਬੀ ਕੀ ਹੈ ਜਿਸ ਨੂੰ ਇੱਕ ਜਾਹਿਲ ਬਣਾ ਦਿੱਤਾ ਗਿਆ, ਜਾਹਿਲਾਂ ਦੀ ਜ਼ਬਾਨ ਬਣਾ ਦਿੱਤੀ ਗਈ? ਅਗਰ ਅਸੀਂ ਥੋੜ੍ਹਾ ਜਿਹਾ ਇਸ ਦਾ ਪਿਛੋਕੜ ਵੇਖ ਲਈਏ, ਚਲੋ ਮੈਂ ਲੰਬੀ ਗੱਲ ਨਹੀਂ ਕਰਦਾ, ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਹਾਂ ਬਾਬੇ ਨਜਮੀ ਦੇ ਸ਼ੇਰ ਦੀ ਸੂਰਤ ਦੇ ਵਿੱਚ, ਕਿ ਜਿਹੜੇ ਆਖਣ ਵਿੱਚ ਪੰਜਾਬੀ ਵਸਤ ਨਹੀਂ ਤਹਿਜ਼ੀਬ ਨਹੀਂ, ਜਿਹੜੇ ਆਖਣ ਵਿੱਚ ਪੰਜਾਬੀ ਵਸਤ ਨਹੀਂ ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਵਾਰਸ ਬੁੱਲਾ ਬਾਹੂ ਲਾਲ ਪੰਜਾਬੀ ਦਾ। ਜੇ ਪੰਜਾਬੀ ਦੇ ਵਿੱਚ ਕੁਛ ਨਹੀਂ ਤਾਂ ਫਿਰ ਇਸ ਖਿੱਤੇ ਦੀ ਕਿਸੇ ਜ਼ਬਾਨ ਦੇ ਵਿੱਚ ਕੁਛ ਨਹੀਂ ਹੈ। ਪੰਜਾਬੀ ਦੇ ਅਗਰ ਅਸੀਂ ਵੇਖਦੇ ਹਾਂ ਤਾਂ ਸੂਫੀ ਗੁਰੂ ਜਿਨ੍ਹਾਂ ਨੇ ਇਨਸਾਨੀਅਤ ਨੂੰ ਉਸ ਸੋਹਣਾ ਉਹਨਾਂ ਦਾ ਜਿਹੜਾ ਫੇਸ ਸੀ ਇਨਸਾਨੀਅਤ ਦਾ ਉਹ ਸਾਹਮਣੇ ਲੈ ਕੇ ਆਏ ਜੋ ਇਸ ਖਿੱਤੇ ਦੀ ਜ਼ਰੂਰਤ ਸੀ, ਔਰ ਜਿਹੜੀ ਅਕਲੋ ਦਾਨਿਸ਼ ਦੀਆਂ ਗੱਲਾਂ ਪੰਜਾਬੀ ਅਦਬ ਦੇ ਵਿੱਚ ਹਨ ਉਹ ਸ਼ਾਇਦ ਹੀ ਕਿਸੇ ਜ਼ਬਾਨ ਦੇ ਵਿੱਚ ਨਾ ਹੋਵਣ। 200 ਸਾਲ ਪਹਿਲੇ ਬਣਾਈ ਗਈ ਜ਼ਬਾਨ ਅਗਰ ਅਸੀਂ ਪੰਜਾਬੀ ਦੇ ਬਰਾਬਰ ਰੱਖ ਕੇ ਦੇਖਾਂਗੇ ਤਾਂ ਯਕੀਨਨ ਉਹ ਬਹੁਤ ਪਿੱਛੇ ਹੈ, ਪੰਜਾਬੀ ਬਹੁਤ ਉੱਚੇ ਹੈ। ਜ਼ਰੂਰਤ ਇਸ ਗੱਲ ਦੀ ਹੈ, ਲੋੜ ਇਸ ਗੱਲ ਦੀ ਹੈ ਕਿ ਇਸ ਚੀਜ਼ ਨੂੰ ਸਮਝਿਆ ਜਾਵੇ ਕਿ ਜ਼ਬਾਨਾਂ ਜਾਹਿਲ ਨਹੀਂ ਹੁੰਦੀਆਂ, ਉੱਥੋਂ ਦੀਆਂ ਰਿਆਸਤਾਂ, ਉੱਥੋਂ ਦੀਆਂ ਅਸਟੈਬਲਿਸ਼ਮੈਂਟ, ਬੈਰੂਨੀ ਅਸਟੈਬਲਿਸ਼ਮੈਂਟ ਉਹਨਾਂ ਨੂੰ ਜਾਹਿਲ ਵੀ ਬਣਾ ਦਿੰਦੀਆਂ ਅਤੇ ਉਹਨਾਂ ਨੂੰ ਵੱਡਾ ਵੀ ਬਣਾ ਦਿੰਦੀਆਂ। ਬਹੁਤ ਸ਼ੁਕਰੀਆ।